ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਸੁਖਵਿੰਦਰ ਸਿੰਘ ਗਿੱਲ। ਦੋਸਤੋ, ਸਰਦੀਆਂ ਵਿੱਚ ਜਿਹੜੇ ਬੱਚਿਆਂ ਨੂੰ ਜਲਦੀ ਸਰਦੀ ਜ਼ੁਕਾਮ ਰੇਸ਼ਾ ਹੋ ਜਾਂਦਾ ਵਾ, ਉਹਨਾਂ ਲਈ ਇੱਕ ਮੈਂ ਤੁਹਾਨੂੰ ਦੱਸਦਾ ਨੁਕਤਾ। ਬੱਚਿਆਂ ਨੂੰ ਥੋੜ੍ਹੇ ਜਿਹੇ ਸ਼ਹਿਦ ਦੇ ਵਿੱਚ ਅਦਰਕ ਦਾ ਰਸ ਪਾ ਕੇ ਚਟਾ ਦਿਆ ਕਰੋ ਰਾਤ ਨੂੰ। ਜਲਦੀ ਕੋਸ਼ਿਸ਼ ਕਰਿਆ ਕਰੋ, ਐਲੋਪੈਥੀ ਜਲਦੀ ਕਿਸੇ ਬੱਚਿਆਂ ਨੂੰ ਨਹੀਂ ਦਵਾਉਣੀ ਚਾਹੀਦੀ, ਇਹਦੇ ਸਾਈਡ ਇਫੈਕਟ ਬਹੁਤ ਹੋ ਜਾਂਦੇ ਆ। ਜੇ ਅਗਰ ਫਿਰ ਵੀ ਤੁਹਾਨੂੰ ਲੱਗਦਾ ਘੌਲ ਕਰਦੇ ਹੋ ਜਾਂ ਤੁਹਾਨੂੰ ਵੀ ਨਹੀਂ ਠੀਕ ਲੱਗਦਾ ਹੈਗਾ, ਵੀ ਬੱਚਾ ਜਲਦੀ ਨਹੀਂ ਠੀਕ ਹੋ ਰਿਹਾ, ਦਵਾਈ ਦਵਾਉਣੀ ਹੋਈ ਆ, ਤਾਂ ਆਯੁਰਵੈਦ ਦੀ ਇੱਕ ਬਹੁਤ ਵਧੀਆ ਦਵਾਈ ਆ, ਜੋਸ਼ੀਨਾ ਹਮਦਰਦ ਦੀ ਆ ਉਹ। ਤੇ ਕੰਪਨੀ ਵੀ ਵਧੀਆ ਤੇ ਦਵਾਈ ਵਧੀਆ, ਉਹ ਲੈ ਕੇ ਤੁਸੀਂ ਦੇ ਸਕਦੇ ਹੋ ਕੋਸੇ ਪਾਣੀ ਨਾਲ। ਉਹਦੇ ਨਾਲ ਬੱਚੇ ਨੂੰ ਵਧੀਆ ਰਾਹਤ ਹੁੰਦੀ ਆ। ਐਲੋਪੈਥੀ ਦਵਾਈਆਂ ਤੋਂ ਥੋੜ੍ਹਾ ਪਰਹੇਜ਼ ਕਰਿਆ ਕਰੋ, ਖਾਸ ਕਰਕੇ ਬੱਚਿਆਂ ਨੂੰ। ਧੰਨਵਾਦ।